ਇਹ ਮੁੰਡੇ ਪਾਗਲ ਨੇ ਸਾਰੇ, ਗੱਲਾਂ ਵੱਡੀਆਂ ਵੱਡੇ ਲਾਰੇ, ਉਮਰ ਦੀ ਹੌਲੀ ਅੜੀਏ ਤੂੰ ਨੀ ਬਚ ਕੇ ਰਹਿ। ਦੱਸ ਨਾ ਆਇਆ ਤੈਨੂੰ ਨੀ ਜੋ ਦਿਲ ਦਾ ਮਹਿਲ ਬਣਾਇਆ ਸੀ, ਤੋੜ ਕੇ ਮੋਤੀ ਫੁੱਲਾਂ ਦੇ ਉਸ ਮਹਿਲ 'ਚ ਬੂਟਾ ਲਾਇਆ ਸੀ। ਨੀ ਜਿਵੇਂ ਸਾਨੂੰ ਛੱਡ ਗਈਆਂ ਨੀ ਤੂੰ ਅਲੜੇ, ਜਦੋਂ ਤੈਨੂੰ ਕੋਈ ਛੱਡੂਗਾ ਤਾਂ ਓ ਮੇਰੇ ਨਾਲ ਖੜ ਕੇ ਵਾਲੀ ਜੱਜ ਤੇਰੇ ਬਿਨਾਂ ਔਖਾ ਕੱਟਾ ਪਲ ਬੱਲੀਏ, ਮੇਰੀਆਂ ਤੁਝਾਂ ਵਿੱਚ ਜਾਵੇ ਰੱਜ ਕਰ ਮੇਰੇ ਮਸਲੇ ਦਾ ਹੱਲ ਬੱਲੀਏ। ਨੀ ਚਿਹਰੇ ਤੇਰੇ ਤੇ ਅੱਖ ਟਿੱਕੀ ਮੁਟਿਆਰੇ ਨੀ ਗੱਭਰੂ ਤੇਰੇ ਤੇ, ਓ ਸ਼ਰਤਾਂ ਲਾਉਣ ਗਵਾਰੇ ਨੀ ਮੁੰਡੇ ਤੇਰੇ ਤੇ। ਨੰਬਰ ਟੱਕ ਵਿੱਚ ਕਿਹੜੀ ਸਿੱਧੀ ਹਾਲੀਵੁੱਡ ਜੀਤੇ ਸੀ ਮੁੰਡਿਆਂ ਦੇ ਸੋਹਣੇ ਬਾਲੀਵੁੱਡ, ਮਿਊਜ਼ਿਕ ਦੀ ਬੇਵਾਨਾ ਭਾਰਤੇ ਕੋਫੇ ਵਗਾਉਣਾ ਵੀ ਆਉਂਦਾ ਤੇ ਲਿਰਿਕਸ। ਇਹ ਮੁੰਡੇ ਪਾਗਲ ਨੇ ਸਾਰੇ, ਗੱਲਾਂ ਵੱਡੀਆਂ ਵੱਡੀਆਂ, ਉਮਰ ਦੀ ਹੌਲੀ ਅੜੀਏ ਤੂੰ ਨੀ ਬਚ ਕੇ। ਛੱਡ ਗੁੱਸਾ ਹੁਣ ਜਾਣਦੇ ਕਿਉਂ ਅੱਖਾਂ ਨੇ ਪੜੀਆਂ, ਕਿਉਂ ਗਲ ਚੋਂ ਲਾਉਣ ਨੂੰ ਫਿਰਦੀ ਜੋ ਹੱਥੀਂ ਗਾਨੀਆਂ ਪਈਆਂ ਨੀ। ਟੁੱਟੇ ਦਿਲ ਨੂੰ ਸਾਂਭੀ ਕਰਦੇ ਕੀ ਫਾਇਦਾ ਮੁਟਿਆਰੇ, 12 ਸਾਲ ਵੱਜੀਆਂ ਚਰਾਈਆਂ ਛੱਡੇ ਤੱਕ ਹਜ਼ਾਰੇ। ਉਹ ਜਿਵੇਂ ਸਾਨੂੰ ਛੱਡ ਗਈਆਂ ਨੀ ਤੂੰ ਅਲੜੇ, ਜਦੋਂ ਤੈਨੂੰ ਕੋਈ ਛੱਡੂਗਾ ਤਾਂ ਪਤਾ ਲੱਗੂਗਾ। ਤੇਰੇ ਨਾਲੇ ਲਾਰੇ ਨੀ ਤੂੰ ਲਾਉਣ ਵਾਲੀ ਏ, ਦਿਲ ਤੇਰਾ ਜਦੋਂ ਛੱਡੂਗਾ ਤਾਂ ਪਤਾ ਲੱਗੂਗਾ। ਲੰਮੀ ਐ ਤੂੰ ਇਹਨਾਂ ਲੋਕਾਂ 'ਚ ਨਾ, ਮੇਰੇ ਤੇ ਤੇਰੇ ਨਾ ਲੱਗੇ ਸੀ, ਤੂੰ ਬਣੀ ਐ ਮੰਜ਼ਿਲ ਤੇ ਔਖੇ ਨੇ ਰਸਤੇ, ਤੂੰ ਪਾਉਣਾ ਆ ਦੇਣਾ ਮੈਂ ਸਭ ਲੈ ਕੇ ਨਾ। ਆਓ ਦੇਸੀ ਜੇ ਕੀਤਾ ਟਰੈਪ ਦੀ ਬੀਟ ਆ, ਸਿਰ ਕੱਟ ਕੱਟ ਦੇ ਸਪੀਕਰਾਂ 'ਚ ਵੱਜਦੇ ਬਰਾਊਨ ਮੁੰਡੇ, ਬਰਾਊਨ ਮੁੰਡੇ। ਇਹਨਾਂ ਨੇ ਚੱਲੀ ਕਰ ਜਾਣਾ, ਲੋਕਾਂ ਵਿੱਚ ਕੱਲੀ ਕਰ ਜਾਣਾ, ਸੱਟ ਤੇ ਤੂੰ ਜਰਕ ਤੇ ਹੋਣੀ, ਬਿਨ ਪੀਤਿਆਂ ਡੱਲੀ ਕਰ ਜਾਣਾ। ਕਿਉਂ ਬੁਲਾਨੇ ਚੁੱਪਿਆ ਤਾਰੀ ਕੋਈ ਗੱਲ ਤੇ ਦੱਸ ਮੈਨੂੰ, ਤੈਨੂੰ ਖੁਸ਼ ਹੋਈ ਨੂੰ ਵੇਖਣ ਦਾ ਕੋਈ ਹੱਲ ਤੇ ਦੱਸ ਮੈਨੂੰ। ਸਿਖਰ ਪੈਰ ਨੂੰ ਜਾਨ ਮੇਰੀ ਤੇ ਕਾਤੋਂ ਬਦਲੀਆਂ ਛਾਈਆਂ ਨੇ, ਕਿਉਂ ਗੱਲ ਤੋਂ ਲਾਉਣ ਨੂੰ ਫਿਰਦੀ ਨੇ ਜੋ ਹੱਥੀਂ ਗਾਨੀਆਂ ਪਈਆਂ। ਸੁਣ ਤੇਰੇ ਤੋਂ ਨੇ ਹਾਰ ਕਰਨ ਨੂੰ ਫਿਰਦੇ ਨੇ ਕਾਰ, ਗੱਲਾਂ ਵਿੱਚ ਗੱਲ ਟਾਲੀ ਜਾ ਨਾ ਸੁਣਨਾ ਕਰ। ਓ ਬਾਵੇਂ ਦੀ ਨਾ ਲਾਈਫ ਪਸੀਨਾ ਰਾਤਾਂ ਰੰਗੀਨਾ, ਚੋਪਰ ਸ਼ਕੀਨਾ ਕੱਪਾਂ ਚਲੀਨਾ, ਗੱਲਾਂ ਤੋਂ ਮੀਨਾ ਕਈ ਨਾ ਰਾਤੇ ਮੈਸੇਜ ਛੱਡੇ ਕਸੀਨਾ। ਤੇਰੇ ਨਾਲ ਲਾਰੇ ਨੀ ਤੂੰ ਲਾਉਣ ਵਾਲੀਏ, ਦਿਲ ਤੇਰਾ ਜਦ ਟੁੱਟੂਗਾ ਤਾਂ ਪਤਾ ਲੱਗੂਗਾ। ਤੇਰੇ ਨਾਲ ਲਾਰੇ ਨੀ ਤੂੰ ਲਾਉਣ ਵਾਲੀਏ, ਦਿਲ ਤੇਰਾ ਜਦ ਟੁੱਟੂਗਾ ਤਾਂ ਪਤਾ ਲੱਗੂਗਾ। ਛੱਡ ਗੁੱਸਾ ਹੁਣ ਜਾਣਦੇ ਕਿਉਂ ਅੱਖਾਂ ਨੇ ਪਰਿਆਈਆਂ ਨੀ, ਕਿਉਂ ਗਲ ਚੋਂ ਲਾਉਣ ਨੂੰ ਫਿਰਦੀਆਂ ਜੋ ਹੱਥੀਂ ਗਾਨੀਆਂ ਪਾਈਆਂ ਨੀ। ਲੱਭਦੀ ਐ ਤੂੰ ਇਹਨਾਂ ਲੋਕਾਂ 'ਚ ਨਾ, ਮੇਰੇ ਤੇ ਤੇਰੇ ਨਾ ਲੱਗੇ ਸੀ, ਤੂੰ ਬਣੀ ਐ ਮੰਜ਼ਿਲ ਤੇ ਔਖੇ ਨੇ ਰਸਤੇ, ਤੂੰ ਪਾਉਣਾ ਆ ਦੇਣਾ ਮੈਂ ਸਭ ਲੈ ਕੇ। ਇਹ ਮੁੰਡੇ ਪਾਗਲ ਨੇ ਸਾਰੇ, ਗੱਲਾਂ ਵੱਡੀਆਂ ਵੱਡੇ ਲਾਰੇ, ਉਮਰ ਦੀ ਹੌਲੀ ਅੜੀਏ ਤੂੰ ਨੀ ਬਚ ਕੇ ਰਹਿ। ਉਹ ਜਿਵੇਂ ਸਾਨੂੰ ਛੱਡ ਗਈਆਂ ਨੀ ਤੂੰ ਅਲੜੇ, ਜਦੋਂ ਤੈਨੂੰ ਕੋਈ ਛੱਡੂਗਾ ਤਾਂ ਪਤਾ ਲੱਗੂਗਾ। ਤੇਰੇ ਨਾਲੇ ਲਾਰੇ ਨੀ ਤੂੰ ਲਾਉਣ ਵਾਲੀ ਏ, ਦਿਲ ਤੇਰਾ ਜਦੋਂ ਛੱਡੂਗਾ ਤਾਂ ਪਤਾ ਲੱਗੂਗਾ। ਉਹ ਕੁੱਤੇ ਆ ਪੈਂਟੀ ਨਾ ਨੋਟਾਂ ਦੀ